असलाम-ओ-अलैकुम ਵੀਵਰਸ, ਕੀ ਹਾਲ ਆ ਤੁਹਾਡੇ ਸਾਰਿਆਂ ਦਾ। ਉਮੀਦ ਕਰਨਾ ਠੀਕ ਹੋਵੋਗੇ। ਤੁਸੀਂ ਵੇਖਦੇ ਪਏ ਆਰਐਸ ਜੁਜਵਾ ਟਰੈਕਟਰ YouTube ਚੈਨਲ ਤੇ ਟਿਕਟੋਕ ਅਕਾਊਂਟ ਤੇ ਜਨਾਬ ਜੀ ਅੱਜ ਜਿਹੜੀ ਮੈਂ ਵੀਡੀਓ ਲੈ ਕੇ ਆਇਆ ਤੇ ਭਰਾਵਾਂ ਵਾਸਤੇ ਇਹ ਵੀਡੀਓ ਹੈ ਐਗਰੀ ਮਾਸਟਰ 1604 4 ਵੀਲ ਡਰਾਈਵ ਵਿਦ ਏਸੀ ਕੈਬਨ ਤੇ ਜਨਾਬ ਜੀ 160 ਹਾਰਸ ਪਾਵਰ ਦਾ ਟਰੈਕਟਰ ਹੈ। ਜਿਹੜੀ ਇਹਦੇ ਪਿੱਛੇ ਬੇਲਰ ਮਸ਼ੀਨ ਪਾਈ ਉਹ ਨਿਊ ਹਾਲੈਂਡ ਦੀ 150 ਇਵੇਂ ਕਰਤੇ ਮਾਡਲ ਦਾ ਨਾਮ ਹੈ ਤੇ ਇਹ ਮੀਰਪੁਰ ਖਾਸ ਵਾਲੀ ਸਾਈਡ ਤੇ ਚੱਲ ਰਹੀ ਹੈ ਤੇ ਜਿਹੜੇ ਫਾਰਮ ਤੇ ਚੱਲ ਰਹੀ ਇਹਦਾ ਨਾਮ ਹੈ ਰਈਸ ਮੁਸੱਦਿਕ ਫਾਰਮ, ਇਵੇਂ ਕਰਤੇ ਮਤਲਬ ਨਾਮ ਹੈ। ਤੇ ਜਿਹੜੇ ਆਪਣੇ ਭਾਈ ਨੇ ਵੀਡੀਓ ਭੇਜੀ ਉਹਨਾਂ ਦਾ ਨਾਮ ਹੈ ਨਾਦਰ, ਉਹ ਇੱਥੇ ਕੰਮ ਕਰਦੇ ਨੇ ਤੇ ਉਹਨਾਂ ਨੇ ਸਾਨੂੰ ਇਹ ਵੀਡੀਓ ਭੇਜੀ ਹੈ, ਬੜੀ ਮਿਹਨਤ ਨਾਲ ਮੰਗਵਾਈ ਹੈ ਉਹਨਾਂ ਕੋਲੋਂ। ਤੇ ਤੁਸੀਂ ਜਨਾਬ ਇਸ ਵੀਡੀਓ ਨੂੰ ਵੇਖੋ ਸਾਰੇ ਭਰਾ, ਇਸ ਵੀਡੀਓ ਨੂੰ ਲਾਈਕ ਕਰੋ, ਅਗਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਜਿਹੜਾ ਵੀ ਭਾਈ ਮੇਰੀ ਵੀਡੀਓ ਵੇਖੇ ਮੈਨੂੰ ਕਮੈਂਟ ਵੀ ਕੀਤਾ ਕਰੇ ਖੂਬਸੂਰਤ ਜਿਹਾ, ਤਾਂ ਕਿ ਮੈਨੂੰ ਪਤਾ ਹੋਵੇ ਕਿ ਮੈਨੂੰ ਮੇਰੇ ਕਿਹੜੇ ਭਾਈ ਨੇ ਵੀਡੀਓ ਦੇਖੀ ਹੈ। ਤੇ ਬਾਕੀ ਤੁਸੀਂ ਇਸ ਵੀਡੀਓ ਨੂੰ ਇੰਜੋਏ ਕਰੋ ਤੇ ਬਾਅਦ ਵਿੱਚ ਮੈਨੂੰ ਕਮੈਂਟ ਹੀ ਦੱਸੋ।